ਅਸੀਂ ਗੋਰੇ ਹਾਂ ਅਸੀਂ ਕਾਲੇ ਹਾਂ ਅਸੀਂ ਪੀਲੇ ਹਾਂ ਅਸੀਂ ਹਰੇ ਹਾਂ ਅਸੀਂ ਰੰਗ ਬਰੰਗੇ ਹਾਂ ਅਸੀਂ ਬਹੁ ਰੰਗੇ ਹਾਂ ਪਰ ਸਾਡਾ ਇੱਕੋ ਰੰਗ ਹੈ ਭਾਰਤ ਸਾਡੀ ਇੱਕੋ ਜਾਤ ਹੈ ਭਾਰਤ ਸਾਡੀ ਇੱਕੋ ਕੌਮ ਹੈ ਭਾਰਤ ਇੱਕ ਪਿਤਾ ਇੱਕ ਅਸਕੇ ਹਮ ਬਾਰੇ ਇੱਕ ਮਾਤਾ ਸਭ ਕੀ ਜਨਨੀ ਛਾਤੀ ਮੇ ਦੂਧ ਆਖੋ ਮੇ ਪਾਣੀ ਭਾਰਤ ਮਾਂ ਕੀ ਯਹੀ ਕਹਾਣੀ ਯਾਦ ਰਹੇਗੀ ਹਮੇ ਜਵਾਨੀ ਸਾਨੂੰ ਯਾਦ ਹੈ ਗੀਤਾ ਗ੍ਰੰਥ ਕੁਰਾਨ ਬਾਈਬਲ ਦਾ ਉਪਦੇਸ਼ ਰਾਮ ਮੁਹੰਮਦ ਨਾਮ ਯਿਸੂ ਦਾ ਸੰਦੇ ਚਾਂਦਰੀ ਚੌਕ ਤੋਂ ਲੈ ਕੇ ਅਨੰਦਪੁਰ ਸਾਹਿਬ ਤੱਕ ਦਾ ਇਤਿਹਾਸ ਤੱਤੀਆਂ ਤਵੀਆਂ ਤੇ ਉਪੜੀਆਂ ਦੇਖਾਂ ਦਾ ਇਤਿਹਾਸ ਅਸੀਂ ਸੁਣ ਰਹੇ ਹਾਂ ਮੱਛੀ ਵੜਦੇ ਜੰਗਲਾਂ ਵਿੱਚੋਂ ਜਾੜੇ ਦੇ ਫੋਨਾਂ ਦੀ ਆਵਾਜ਼ ਮਿੱਤਰ ਪਿਆਰਿਆਂ ਨੂੰ ਹਰ ਮੁਰੀਦਾਂ ਦਾ ਕਹਿਣਾ ਮਹਾਰਾਣੀ ਚਾਂਦਰੀ ਦੀ ਵੰਗਾਰ ਟਿੱਪੂ ਸੁਲਤਾਨ ਦੀ ਤਲਵਾਰ ਜਿਲੇ ਵਾਲੇ ਬਾਗ ਦੀ ਹਾਹਾਕਾਰ ਮਹਾਤਮਾ ਗਾਂਧੀ ਦਾ ਪਿਆਰ ਚਾਚੇ ਨਹਿਰੂ ਦਾ ਦਲਾਰ ਅਸੀਂ ਭਾਰਤ ਮਾਂ ਦੇ ਲਾਲ ਹਾਂ ਅਸੀਂ ਦੇਸ਼ ਦੀ ਸ਼ਾਨ ਹਾਂ ਅਸੀਂ ਸ਼ਹੀਦਾਂ ਦੀ ਪਹਿਚਾਨ ਹਾਂ ਰਾਮ ਮੁਹੰਮਦ ਸਿੰਘ ਖਾਨ ਨਾਲ ਅਨੇਕ ਰੂਪ ਇੱਕ ਜਾਨ ਹਾਂ ਮੇਰਾ ਭਾਰਤ ਮਹਾਨ ਹੈ ਮਹਾਨ ਹੈ ਮਹਾਨ ਹੈ ਅਸੀਂ ਦੇਸ਼ ਦੀ ਸ਼ਕਤੀ ਹਾਂ ਦੇਸ਼ ਦੀ ਰੱਖਿਆ ਸਾਡਾ ਕਰਮ ਹੈ ਕਰਮ ਦੀ ਪਾਲਣਾ ਸਾਡਾ ਕਰਮ ਹੈ ਅਸੀਂ ਦੇਸ਼ ਦਾ ਵੇਖਾਂ ਅਸੀਂ ਕੌਮ ਦਾ ਵੇਖਾਂ ਅਸੀਂ ਭਾਰਤ ਦਾ ਵੇਖਾਂ जो खो गया की थोड़ी बुढ़ी का गिरा हो गया मैं कही जे ना आपा खो गए आपा खो गए हां आपा खो गए कितने खो गए जम्मू कश्मीर नागालैंड बोडोलैंड छोडोलैंड उगाड़ा इन सखालैंड पता नहीं कितने कितने खो गए आ की बकवास जी मारी जंदा मैं तो कुछ समझ ही नहीं आया कहानी मेरे पल्ले भी नहीं पई ओ तुसी भूल गए हलाई जाने हो बोलदा कोई है हां मैनु धक्का किने मारया ओए ठेडे पैण गए ठेडे जे आही हाल रहा तां अपनी अखां विच नीला थोथा भरया होया कन्नां विच पिघलिया होया शीशा ਓਏ ਆਪਾਂ ਅੰਨੇ ਆ ਆਪਾਂ ਬੋਲੇ ਆ ਆਪਾਂ ਹਿੰਦੁਸਤਾਨ ਦੇ ਇੱਕ ਬਹੁਤ ਡੂੰਘੇ ਖੂਹ ਚ ਡਿੱਗਣ ਵਾਲੇ ਆ ਮੈਂ ਨਹੀਂ ਆ ਹਾਲਾਤ ਕਹਿੰਦੇ ਨੇ ਬਈ ਧਮਾਕੇ ਬਾਰੇ ਕੁਝ ਪਤਾ ਚੱਲਿਆ ਹਾਂ ਬਿਹਾਰ ਚ 28 ਜਵਾਨ ਭੁੱਖ ਨਾਲ ਮਰ ਗਏ ਗੁਜਰਾਤ ਚ ਸੋਕਾ ਪੈ ਗਿਆ ਪੰਜਾਬ ਚ ਹੜ ਆ ਗਏ ਖੋਜ ਕਰਨ ਤੋਂ ਪਤਾ ਚੱਲਿਆ ਬਈ ਆ ਧਮਾਕੇ ਪਿੱਛੇ ਆਬਾਦੀ ਦਾ ਹੱਥ ਹੈ ਆਬਾਦੀ ਹਾਂ ਆਬਾਦੀ ਭਲਾ ਪਾਣੀ ਦਾ ਫਿਰ ਪਾਣੀ ਹੈ ਆਪਣੀ ਜਗ੍ਹਾ ਤੇ ਭੱਜਿਆ ਹੋਊਗਾ ਹੀ ਸਰਕਾਰ ਨੂੰ ਆਬਾਦੀ ਤੇ ਰੋਕ ਲਾਉਣੀ ਚਾਹੀਦੀ ਹੈ ਆਬਾਦੀ ਕਾਰਨ ਮਹਿੰਗਾਈ ਵਧੀ ਮਹਿੰਗਾਈ ਕਾਰਨ ਭੁੱਖਮਰੀ ਵਧੀ ਭੁੱਖਮਰੀ ਦਾ ਬਦਲਣਾ ਚੰਗੀ ਬਾਤ ਹੈ ਬੱਚਾ ਇਸ ਨਾਲ ਆਬਾਦੀ ਚ ਕੁਝ ਨਾ ਕੁਝ ਤਾਂ ਫਰਕ ਪੈਂਦਾ ਹੀ ਆ ਅਸੀਂ ਆਬਾਦੀ ਲਈ ਸੰਘਰਸ਼ ਕਰਾਂਗੇ ਅਸੀਂ ਫਿਰਕਾ ਪ੍ਰਸਤੀ ਦਾ ਮੁਕਾਬਲਾ ਕਰਾਂਗੇ ਅਸੀਂ ਭੁੱਖਮਰੀ ਨਾਲ ਮੁਕਾਬਲਾ ਕਰਾਂਗੇ ਭੁੱਖਮਰੀ ਨਾਲ ਤਾਂ ਅਸੀਂ ਸਦੀਆਂ ਤੋਂ ਦੋ ਦੋ ਹੱਥ ਕਰਦੇ ਆ ਰਹੇ ਹਾਂ ਚੋਰ ਬਜ਼ਾਰ ਜਮਾਖੋਰੀ ਨਿਸਬਤਖੋਰੀ ਜਾਤੀਵਾਰ ਫਾਸੀਵਾਰ ਭਾਈ ਭਤੀਜਾਵਾਰ ਆਤਵਾਰ ਵੱਖਵਾਦ ਹਰ ਵਾਰ ਦੀ ਬਾਤ ਦਾ ਮੁਕਾਬਲਾ ਕਰਨੀ ਅਸੀਂ ਤਿਆਰ ਹਾਂ ਅਸੀਂ ਹਿੰਦੂ ਨਹੀਂ ਅਸੀਂ ਮੁਸਲਮਾਨ ਨਹੀਂ ਅਸੀਂ ਸਿੱਖ ਨਹੀਂ ਅਸੀਂ ਇਸਾਈ ਨਹੀਂ ਅਸੀਂ ਕਾਤਲ ਨਹੀਂ ਇਸਾਈ ਨਹੀਂ ਧਮਾਕਾ ਹੋਇਆ ਕੁਝ ਸੁਣਿਆ ਕੀ ਆ ਅਖਬਾਰ ਵਿੱਚ ਲਿਖਿਆ ਬਈ ਇੱਕ ਪੁਲਿਸ ਮੁਕਾਬਲੇ ਵਿੱਚ ਦੋ ਅੱਤਵਾਦੀ ਮਰ ਗਏ ਤੇ ਚਾਰ ਪੁਲਿਸ ਵਾਲੇ ਬੀਬਾ ਅੱਤਵਾਦੀ ਮਰੇ ਚਾਹੇ ਸੱਤਵਾਦੀ ਉਹ ਕਮਲੇ ਮਰਦਾ ਤਾਂ ਆਪਣਾ ਹੀ ਹੈ ਆ ਅੱਗੇ ਲਿਖਿਆ ਬਈ 15 ਅੱਤਵਾਦੀਆਂ ਨੇ ਆਤਮ ਸਮਰਪਣ ਕਰਤਾ ਚਲਾ ਚੰਗੀ ਗੱਲ ਹੈ ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਆਪਣੇ ਘਰੇ ਆ ਜਾਵੇ ਤੁਹਾਨੂੰ ਭਾਈ ਭੁੱਲਿਆ ਨਹੀਂ ਕਹਿੰਦੇ ਹੁੰਦੇ ਸਾਨੂੰ ਤਾਂ ਸ਼ੁਕਰਗੁਜ਼ਾਰ ਹੋਣਾ ਚਾਹੀਦਾ ਉਸ ਪ੍ਰਮਾਤਮਾ ਦਾ ਜਿਹਨੇ ਰੋਂਦੇ ਕਰ ਲਾਉਂਦੇ ਪੰਜਾਬ ਦੇ ਖੇਡਿਆਂ ਦੇ ਘਰ ਹਫ਼ਤੇ ਭਰ ਦਿੱਤੇ ਹੇ ਆ ਤੇ ਹੇ ਪ੍ਰਭੂ ਕੀ ਗੱਲ ਹੋ ਗਈ ਨੱਚਦੇ ਨੱਚਦੇ ਡਿੱਗ ਪਏ ਹੁਣ ਤਾਂ ਕੋਈ ਧਮਾਕਾ ਵੀ ਨਹੀਂ ਹੋਇਆ ਧਮਾਕਾ ਹੋਇਆ ਧਮਾਕਾ ਹੋਇਆ ਹਾਂ ਕੋਈ ਖੜਕਾ ਦੜਕਾ ਤਾਂ ਸੁਣਿਆ ਨਹੀਂ ਇਹ ਧਮਾਕਾ ਪਿਲੋ ਆਜ ਤੇ ਹਾਲੂ ਨੇ ਪੁੱਛ ਪਰਾਂ ਬਿਨਾ ਆਵਾਜ਼ ਤੋਂ ਕੋਈ ਧਮਾਕਾ ਹੁੰਦਾ ਹਾਂ ਹੁੰਦਾ ਸਭੇ ਚਾਰ ਦਾ ਧਮਾਕਾ ਸਾਇਦ ਦਾ ਧਮਾਕਾ ਸਾਇਸ ਦਾ ਧਮਾਕਾ ਇਹ ਖੋਜ ਕਰਨ ਤੋਂ ਪਤਾ ਚੱਲਿਆ ਆ ਧਮਾਕੇ ਪਿੱਛੇ ਹੱਥ ਜਿਹਦਾ ਮਰਜ਼ੀ ਹੋਵੇ ਕੰਜਰ ਦਾ ਧਮਾਕਾ ਹੈ ਬੜੇ ਸਵਾਦ ਵਾਲਾ ਮੈਨੂੰ ਤਾਂ ਖੋਜ ਕਰਦੇ ਕਰਦੇ ਨੂੰ ਨਸ਼ਾ ਜਿਹਾ ਹੋ ਗਿਆ ਮੇਰੇ ਸਾਹਿਤਕ ਮਿੱਤਰੋ ਸਾਹਿਤਕ ਮੁਬਾਰਕਬਾਦ ਅੱਜ ਦਾ ਦਿਹਾੜਾ ਅਸੀਂ ਸ਼ਿਵ ਕੁਮਾਰ ਬਟਾਲਵੀ ਦੀ ਯਾਦ ਵਿੱਚ ਮਨਾਉਣ ਜਾ ਰਹੇ ਹਾਂ
जिन्हों ने अपनी साहित्यिक रचनावां दे के ਸਾਡੇ ਸਾਹਿਤ ਨੂੰ ਅਮੀਰ ਬਣਾਇਆ। ਯਾਦ ਕਰੋ ਤਾਜ਼ਾ ਕਰਦੇ ਹੋਏ ਇੱਕ ਸੱਭਿਆਚਾਰਕ ਪ੍ਰੋਗਰਾਮ ਰੱਖਿਆ ਜਿਸ ਵਿੱਚ ਪੰਜਾਬ ਦੇ ਮਸ਼ਹੂਰ ਬਾਲ ਲੋਕ ਗਾਇਕ ਗਾਏ ਨੇ ਬੁਲਾਏ ਨੇ ਤੇ ਉਹ ਉਹਨਾਂ ਦੀ ਯਾਦ ਬਣ ਗਏ। ਥੱਪੜ ਥੱਪੜ ਥੱਪੜ
ਕਹਿੰਦਾ ਤੇਲੇ ਨੂੰ ਥੱਪੜ ਇਕੜਾ ਮੇਲੇ ਥੱਪੜ ਰਾਜਨੀਤਿਕ ਥੱਪੜ ਸਮਾਜਿਕ ਥੱਪੜ ਆਰਥਿਕ ਥੱਪੜ ਭ੍ਰਿਸ਼ਟਾਚਾਰੀ ਚੋਰ ਬਜਾਰੀ ਜਮਾ ਖੋਰੀ ਜਿਸਮਤ ਖੋਰੀ ਜਾਤੀ ਵਾਰ ਫਾਸੀ ਵਾਰ ਪਾਈ ਭਤੀਜਾ ਵਾਰ ਅੱਤਵਾਦ ਵੱਖ ਅਜਿਹੇ ਥੱਪੜ ਅਸੀਂ ਸਦੀਆਂ ਤੋਂ ਸਹਿੰਦੇ ਆ ਰਹੇ ਹਾਂ ਤੇ ਸਹਿ ਰਹੇ ਹਾਂ ਪਰ ਆਹ ਥੱਪੜ ਜੋ ਅੱਜ ਪ੍ਰੋਫੈਸਰ ਸਾਹਿਬ ਦੇ ਮੂੰਹ ਤੇ ਮਾਰਿਆ ਗਿਆ ਅਸੀਂ ਉਹਨਾਂ ਦੇ ਮੂੰਹ ਤੇ ਨਹੀਂ ਅਸੀਂ ਆਪਣੇ ਆਉਣ ਵਾਲੇ ਭਵਿੱਖ ਦੇ ਮੂੰਹ ਤੇ ਮਾਰਿਆ ਅਸੀਂ ਆਪਣੇ ਆਉਣ ਵਾਲੇ ਭਵਿੱਖ ਦੇ ਮੂੰਹ ਤੇ ਮਾਰਿਆ ਨਾ ਤੂੰ ਪ੍ਰੋਫੈਸਰ ਸਾਹਿਬ ਦਾ ਚਮਚਾ ਵਾ ਜੇ ਸੱਚ ਬੋਲਣਾ ਚਮਚਾ ਗਰੀਏ ਸਾਨੂੰ ਕਰਸੇ ਸਮਝ ਉਹ ਤੈਨੂੰ ਮੌਤ ਤੋਂ ਡਰ ਨਹੀਂ ਲੱਗਦਾ ਹੋਖ ਸੱਤ ਡਰਦੀ ਐ ਓਏ ਸੌਚਾ ਨਾ ਸੁਣ ਕੇ ਤਾਂ ਮੁਰਦੇ ਕਬਰਾਂ ਛੱਡ ਕੇ ਭੱਜ ਜਾਂਦੇ ਨੇ ਅੱਛਾ ਅੱਛਾ ਕਿਸੇ ਭੂਤਾ ਪ੍ਰੇਤਾਂ ਦਾ ਸਰਦਾਰ ਹੋਗੇ ਮੈਂ ਤੁਹਾਡੇ ਜਿਹੇ ਭੂਤਾ ਪ੍ਰੇਤਾਂ ਦਾ ਸਰਦਾਰ ਆ ਹਰ ਧਮਾਕੇ ਪਿੱਛੇ ਮੇਰਾ ਹੱਥ ਹੁੰਦਾ ਮੇਰਾ ਤੇ ਤੁਹਾਡੇ ਮੂੰਹ ਤੇ ਪੈਣ ਵਾਲੇ ਹਰ ਇੱਕ ਥੱਪੜ ਮੇਰਾ ਹੁੰਦਾ ਮੇਰਾ ਆ ਦੇਖ ਜੋ ਧਮਾਕਾ ਮੈਂ ਜਿੱਥੇ ਕਰ ਜਾ ਰਿਹਾ ਤੁਸੀਂ ਇਸ ਦੀ ਆਵਾਜ਼ ਨਹੀਂ ਦਰਦ ਮਹਿਸੂਸ ਕਰਾਂਗੇ ਦਰਦ ਧਮਾਕਾ ਹੋਇਆ ਮੈਂ ਜੰਮਿਆ ਸਵਾਲ